ਤੂੰ ਮਾਰ ਮਾਰ ਜਮਕਰੀ ਲੁੱਕ ਪੂਰੀ ਫਾਈਨ ਜੱਟ ਦੀ ਗੱਡੀ ਦਾ ਨੰਬਰ XXX9। ਹੈਲੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕਾਂਗਸਟੇਟਸ। ਅਸੀਂ ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਤਰ੍ਹਾਂ ਦਾ ਇਫੈਕਟ ਲੈ ਕੇ ਆਏ ਹਾਂ। ਜੇਕਰ ਤੁਸੀਂ ਵੀ ਇੱਦਾਂ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਸਭ ਤੋਂ ਪਹਿਲਾਂ ਤੁਸੀਂ ਆਪਣਾ ਕਾਈਨਮਾਸਟਰ ਓਪਨ ਕਰ ਲਾਂਗੇ। ਇਹ ਕਾਈਨਮਾਸਟਰ ਓਪਨ ਕਰਨ ਤੋਂ ਬਾਅਦ ਤੁਸੀਂ ਪਲੱਸ 'ਤੇ ਕਲਿੱਕ ਕਰ ਦੇਣਾ ਅਤੇ 1.1 ਵਾਲਾ ਸਾਈਜ਼ ਲੈ ਲੈਣਾ। 1.1 ਵਾਲਾ ਸਾਈਜ਼ ਲੈਣ ਤੋਂ ਬਾਅਦ ਫਿਰ ਤੁਸੀਂ ਆਪਣੀ ਫੋਟੋ ਲੈ ਲੈਣੀ ਹੈ। ਜੇਕਰ ਤੁਸੀਂ ਵੀ ਆਪਣੀ ਫੋਟੋ ਇੰਨੀ HD ਬਣਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਦਿਓ, ਅਸੀਂ ਉਹ ਵੀ ਦੱਸ ਦਾਂਗੇ। ਉਸ ਤੋਂ ਬਾਅਦ ਅਸੀਂ ਵੀਡੀਓ ਦੇ ਸ਼ੁਰੂ ਚੱਲ ਜਾਂਗੇ ਅਤੇ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਲੇਅਰ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਰੈੱਡ ਸਕਰੀਨ ਸੱਚ ਆਪਣਾ ਬੋਰਡਰ ਲੈ ਲੈਂਦੇ ਹਾਂ। ਅਸੀਂ ਪਹਿਲਾਂ ਬੋਰਡਰ ਲੈਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਕੇ ਇਹਨੂੰ ਬਰਾਬਰ ਕਰ ਦੇਣਾ ਅਤੇ ਇਹਦੀ ਟਾਈਮਿੰਗ ਅੱਗੇ ਨੂੰ ਵਧਾ ਦੇਣੀ ਹੈ। ਟਾਈਮਿੰਗ ਅੱਗੇ ਨੂੰ ਵਧਾਉਣ ਤੋਂ ਬਾਅਦ ਤੁਸੀਂ ਥੱਲੇ ਕਲਿੱਕ ਕਰ ਦੇਣਾ ਅਤੇ ਇੱਥੋਂ ਸਕਰੀਨ ਕਰ ਦੇਣਾ। ਸਕਰੀਨ ਕਰਨ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਦੇ ਸ਼ੁਰੂ ਚੱਲ ਕੇ ਲੇਅਰ 'ਤੇ ਕਲਿੱਕ ਕਰਕੇ ਆਪਣਾ ਰੈੱਡ ਸਕਰੀਨ ਸਟੇਟਸ ਲੈ ਲੈਣਾ। ਸਕਰੀਨ ਸਟੇਟਸ ਲੈਣ ਤੋਂ ਬਾਅਦ ਤੁਸੀਂ ਇਹਦੀ ਆਪਣੀ ਕਰੋਮਾ ਕੀ ਔਨ ਕਰਕੇ ਨੀਚੇ ਵਾਲਾ -0 'ਤੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਫਿਰ ਤੁਸੀਂ ਥੱਲੇ ਚੱਲ ਜਾਣਾ। ਥੱਲੇ ਜਾਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਨਾ ਅਤੇ ਆਹ ਥੋੜ੍ਹਾ ਜਿਹਾ ਵਧਾ ਲੈਣਾ, ਇਹਨੂੰ 10 ਤੱਕ 15 ਤੱਕ ਤੁਸੀਂ ਵਧਾ ਲਿਓ। ਉਸ ਤੋਂ ਬਾਅਦ ਅਸੀਂ ਇਹਨੂੰ ਥੱਲੇ ਸੈੱਟ ਕਰ ਦਿੰਦੇ ਹਾਂ। ਇਹਨੂੰ ਥੋੜ੍ਹਾ ਛੋਟਾ ਕਰਕੇ ਇੱਥੇ ਕੁ ਸੈੱਟ ਕਰ ਦਿੰਦੇ ਹਾਂ। ਇੱਥੇ ਕੁ ਸੈੱਟ ਕਰਨ ਤੋਂ ਬਾਅਦ ਫਿਰ ਤੁਸੀਂ ਇਹਨੂੰ ਬਰਾਬਰ ਕਰ ਦਈਏ। ਅਸੀਂ ਪਹਿਲਾਂ ਥੋੜ੍ਹੀ ਜਿਹੀ ਅੱਗੇ ਨੂੰ ਲਾਈਨ ਕਰਨੀ ਪੈਣੀ ਹੈ ਅਤੇ ਆਹ ਥੱਲੇ ਵਾਲਾ ਬਾਰਡਰ ਵੀ ਥੋੜ੍ਹਾ ਅੱਗੇ ਕਰ ਲਈਏ। ਥੋੜ੍ਹੀ ਗੜਬੜ ਹੋ ਗਈ ਹੈ ਇਸ ਕਰਕੇ। ਇਸ ਤੋਂ ਬਾਅਦ ਫਿਰ ਲੇਅਰ 'ਤੇ ਕਲਿੱਕ ਕਰਾਂਗੇ। ਇਹ ਠੀਕ ਹੈ ਸਭ। ਉਸ ਤੋਂ ਬਾਅਦ ਅਸੀਂ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਆਪਣਾ ਲੋਗੋ ਲੈ ਲੈਂਦੇ ਆਹ ਵਾਲਾ। ਜੇਕਰ ਤੁਸੀਂ ਵੀ ਇੱਦਾਂ ਦਾ ਲੋਗੋ ਬਣਾਉਣਾ ਚਾਹੁੰਦੇ ਹੋ ਇਹਦਾ ਵੀਡੀਓ ਥੱਲੇ ਪਈ ਹੈ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹਦੀ ਵੋਲੀਅਮ ਆਫ ਕਰ ਦਈਏ। ਇਹਨੂੰ ਵੋਲੀਅਮ ਆਫ ਕਰਕੇ ਅਤੇ ਇਹਨੂੰ ਇੱਥੇ ਕੁ ਸੈੱਟ ਕਰ ਦਿੰਦੇ ਹਾਂ। ਠੀਕ ਹੈ, ਇਹਨੂੰ ਇੱਦਾਂ ਸੈੱਟ ਕਰਨ ਤੋਂ ਬਾਅਦ ਫਿਰ ਚੀਜ਼ 'ਤੇ ਚੱਲ ਜਾਂਦੇ ਹਾਂ। ਵੋਲੀਅਮ ਕਰਤੀ ਇਹਦੀ ਆਫ। ਉਸ ਤੋਂ ਬਾਅਦ ਅਸੀਂ ਦੇਖ ਸਕਦੇ ਹੋ ਤੁਹਾਡਾ ਇੱਦਾਂ ਚੱਲੇਗਾ ਇਹ ਲੋਗੋ। ਬਹੁਤ ਵਧੀਆ ਲੋਗੋ ਹੈ। ਤੁਸੀਂ ਵੀ ਇੱਦਾਂ ਦਾ ਬਣਾਉਣਾ ਹੋਇਆ ਤਾਂ ਥੱਲੇ ਵੀਡੀਓ ਪਈ ਹੈ, ਉੱਥੋਂ ਤੁਸੀਂ ਦੇਖ ਕੇ ਬਣਾ ਸਕਦੇ ਹੋ। ਅਤੇ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਪਣਾ ਕੀ ਕਹਿੰਦੇ ਆ ਲੋਗੋ ਲੈ ਲੈਂਦੇ ਹਾਂ ਅਸੀਂ ਦੂਸਰਾ। ਇਹ ਲੋਗੋ ਲੈਣ ਤੋਂ ਬਾਅਦ ਇਹਦੀ ਟਾਈਮਿੰਗ ਐਂਡ ਤੱਕ ਕਰ ਦਿੰਦੇ ਹਾਂ। ਐਂਡ ਤੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਛੋਟਾ ਕਰ ਦਿੰਦੇ ਹਾਂ। ਛੋਟਾ ਕਰਨ ਤੋਂ ਬਾਅਦ ਇਹਨੂੰ ਉੱਤੇ ਸੈੱਟ ਕਰ ਦਿੰਦੇ ਹਾਂ। ਠੀਕ ਹੈ, ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਇਹਨੂੰ 3 ਡੋਟ 'ਤੇ ਕਲਿੱਕ ਕਰਾਂਗੇ ਅਤੇ ਸੈਂਡ ਟੂ ਬੈਕ ਕਰ ਦਾਂਗੇ। ਸੈਂਡ ਟੂ ਬੈਕ ਕਰਨ ਤੋਂ ਬਾਅਦ ਅਸੀਂ ਪਲੱਸ 'ਤੇ ਕਲਿੱਕ ਕਰਾਂਗੇ। ਕੀ 'ਤੇ ਕਰਨ ਤੋਂ ਬਾਅਦ ਇੱਥੇ ਕਰਕੇ ਫਿਰ ਅੱਗੇ ਕਰਕੇ ਪਲੱਸ 'ਤੇ ਕਰਾਂਗੇ ਅਤੇ ਇਹਨੂੰ ਇੱਧਰ ਲੈ ਜਾਵਾਂਗੇ। ਇੱਥੇ ਖੜਨ ਤੋਂ ਬਾਅਦ ਫਿਰ ਐਂਡ 'ਤੇ ਲੈ ਕੇ ਇਹਨੂੰ ਥੱਲੇ ਕਰ ਦਾਂਗੇ। ਠੀਕ ਹੈ, ਇੱਦਾਂ ਤੁਹਾਡਾ ਇਹ ਵੀ ਲੋਗੋ ਲੱਗ ਜਾਏਗਾ। ਉਸ ਤੋਂ ਬਾਅਦ ਅਸੀਂ ਫਿਰ ਚੱਲ ਜਾਵਾਂਗੇ ਅਤੇ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਆਪਣਾ ਇਫੈਕਟ ਲੈ ਲੈਂਦੇ ਹਾਂ ਅਸੀਂ ਅੱਜ ਵਾਲਾ ਜਿਹੜਾ ਅਸੀਂ ਵੀਡੀਓ 'ਤੇ ਲਗਾਉਣਾ। ਠੀਕ ਹੈ ਜੀ, ਉਹ ਰਿਹਾ ਉੱਤੇ ਹੀ ਹੈ ਪਹਿਲੇ ਨੰਬਰ ਵਾਲਾ ਹੀ ਆ ਰਿਹਾ ਸਾਡਾ ਇਫੈਕਟ। ਉਹਨੂੰ ਲੈ ਲੈਂਦੇ ਹਾਂ। ਤੁਸੀਂ ਅੱਗੇ ਤੱਕ ਚੱਲ ਜਾਣਾ। ਇਹ ਜਿੱਥੋਂ ਤੁਹਾਡਾ ਇਹ ਸ਼ੁਰੂ ਹੋਏਗਾ ਉੱਥੋਂ ਤੱਕ ਤੁਸੀਂ ਇਹਦੇ ਕਰੋਪ ਕਰ ਦੇਣਾ। ਪਿਛਲਾ ਹਿੱਸਾ ਦੇਖ ਸਕਦੇ ਹੋ ਇੱਥੋਂ ਸ਼ੁਰੂ ਹੋ ਰਿਹਾ ਅਤੇ ਇੱਥੋਂ ਅਸੀਂ ਬਾਕੀ ਦਾ ਹਿੱਸਾ ਕਰੋਪ ਕਰ ਦਿੰਦੇ ਹਾਂ। ਇੱਥੇ ਕਰਨ ਤੋਂ ਬਾਅਦ ਕੱਢ ਦੇਣਾ ਇਹਨੂੰ। ਇੱਥੇ ਅਸੀਂ ਨੱਪ ਕੇ ਰੱਖਾਂਗੇ ਅਤੇ ਇਹਨੂੰ ਅੱਗੇ ਲੈ ਆਵਾਂਗੇ। ਅੱਗੇ ਲੈ ਕੇ ਆਉਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਾਂਗੇ ਅਤੇ ਇਹਦੀ ਵੋਲੀਅਮ ਆਫ ਕਰ ਦਾਂਗੇ। ਵੋਲੀਅਮ ਆਫ ਕਰਨ ਤੋਂ ਬਾਅਦ ਤੁਸੀਂ ਇੱਦਾਂ ਹੌਲੀ ਹੌਲੀ ਕਰਕੇ ਇਹਨੂੰ ਵਧਾ ਦੇਣਾ। ਥੋੜ੍ਹਾ ਹੋਰ ਵਧਾ ਲੈਂਦੇ ਹਾਂ। ਥੋੜ੍ਹਾ ਵਧਾਉਣ ਤੋਂ ਬਾਅਦ ਇਹਨੂੰ ਇੱਦਾਂ ਉੱਤੇ ਸੈੱਟ ਕਰ ਦਾਂਗੇ। ਉਸ ਤੋਂ ਬਾਅਦ 3 ਡੋਟ 'ਤੇ ਕਲਿੱਕ ਕਰਕੇ ਇਹਨੂੰ ਸੈਂਡ ਟੂ ਬੈਕ ਅਤੇ ਉਸ ਤੋਂ ਬਾਅਦ ਥੱਲੇ ਜਾ ਕੇ ਅਤੇ ਇੱਥੋਂ ਤੁਸੀਂ ਇਹਦੀ ਸਕਰੀਨ ਕਰ ਦੇਣੀ ਹੈ। ਸਕਰੀਨ ਕਰਨ ਤੋਂ ਬਾਅਦ ਤੁਸੀਂ ਵੋਲੀਅਮ ਆਫ ਹੈ। ਠੀਕ ਹੈ, ਉਸ ਤੋਂ ਬਾਅਦ ਅਸੀਂ ਚਲਾ ਕੇ ਦਿਖਾ ਦਿੰਦੇ ਹਾਂ। ਥੋੜ੍ਹਾ ਇਹ ਇੱਦਾਂ ਹੀ ਚੱਲਦਾ। ਠੀਕ ਹੈ, ਇਹ ਥੋੜ੍ਹਾ ਨਾ ਸਹੀ ਨਹੀਂ ਚੱਲ ਰਿਹਾ। ਜਦੋਂ ਤੁਸੀਂ ਵੀਡੀਓ ਸੇਵ ਕਰ ਲਓਗੇ ਆਹ ਦੇਖ ਸਕਦੇ ਹੋ ਸਹੀ ਤਰ੍ਹਾਂ ਚੱਲ ਪਿਆ। ਦੇਖ ਸਕਦੇ ਹੋ ਕਿੰਨਾ ਘੈਂਟ ਲੱਗ ਰਿਹਾ। ਤੁਸੀਂ ਵੀਡੀਓ ਕਰੋਪ ਕਰ ਲੈਣੀ ਹੈ, ਉਹਦੇ ਨਾਲ ਤੁਹਾਡਾ ਇਹ ਠੀਕ ਹੋ ਜਾਣਾ। ਠੀਕ ਹੈ, ਇੱਦਾਂ ਕਰਨ ਤੋਂ ਬਾਅਦ ਤੁਹਾਡਾ ਦੇਖ ਸਕਦੇ ਹੋ ਕਿੰਨਾ ਘੈਂਟ ਚੱਲ ਰਿਹਾ। ਉਸ ਤੋਂ ਬਾਅਦ ਅਸੀਂ 1000 ਵਾਲੀ ਆਪਣੀ ਵੀਡੀਓ ਸੇਵ ਕਰ ਲੈਂਦੇ ਹਾਂ। ਇਹ ਥੋੜ੍ਹਾ ਜਿਹਾ ਰਿਕਾਰਡਿੰਗ ਕਰਕੇ ਹੁੰਦਾ। ਜਦੋਂ ਰਿਕਾਰਡਿੰਗ ਕਰੋ ਇੱਦਾਂ ਚੱਲਣ ਲੱਗ ਜਾਂਦਾ। ਠੀਕ ਹੈ, ਇਹ ਤੁਹਾਡਾ ਇੱਦਾਂ ਫਿਰ ਤਿਆਰ ਹੋ ਜਾਂਦਾ ਸਟੇਟਸ। ਉਸ ਤੋਂ ਬਾਅਦ ਅਸੀਂ ਆਪਣੀ ਵੀਡੀਓ ਨੂੰ ਕਰੋਪ ਕਰ ਲਾਂਗੇ। ਕਰੋਪ ਐਪ ਔਨ ਕਰਾਂਗੇ। ਕਰੋਪ ਐਪ ਖੋਲ੍ਹਣ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਲੈ ਲੈਣੀ ਹੈ। ਕਰੋਪ 'ਤੇ ਕਲਿੱਕ ਕਰਨ ਤੋਂ ਬਾਅਦ ਅਤੇ ਆਪਣੀ ਵੀਡੀਓ ਲੈ ਲਿਓ। ਉਸ ਤੋਂ ਬਾਅਦ ਅਸੀਂ ਵੀਡੀਓ ਲੈ ਲੈਂਦੇ ਹਾਂ ਅਤੇ ਇਹਨੂੰ ਥੱਲੇ ਕਰ ਦਿੰਦੇ ਹਾਂ ਇਹਨੂੰ ਉੱਤੇ। ਉਸ ਤੋਂ ਬਾਅਦ ਓਕੇ ਕਰ ਦਿੰਦੇ ਹਾਂ। ਓਕੇ ਕਰਨ ਤੋਂ ਬਾਅਦ ਤੁਹਾਡੀ ਵੀਡੀਓ ਤਿਆਰ ਹੋ ਚੁੱਕੀ ਹੈ। ਇਹ ਤੁਹਾਡੀ 100 ਤੱਕ ਜਾਊਗੀ ਅਤੇ ਤੁਹਾਡੀ ਵੀਡੀਓ ਤਿਆਰ ਹੋ ਜਾਣੀ ਹੈ। ਠੀਕ ਹੈ, ਅੱਗੇ ਕੀ ਕਰਨਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀਡੀਓ ਨੂੰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਦੀਆਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਸਾਰੇ ਲਿੰਕ ਵੀਡੀਓ ਥੱਲੇ ਪਏ ਆ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਅਤੇ ਆਪਣੇ ਸਟੇਟਸ ਤਿਆਰ ਕਰ ਸਕਦੇ ਹੋ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।